ਜੇ ਨਾ ਰਹੀ ਹਰਿਆਲੀ ਫੇ ਕੀ ਕਰਨਾ ਤਖਤਾਂ ਨੂੰ। ਸੁਣ ਭਾਈ ਯਾਰੇ ਵਾਲਿਆ ਵੇ ਨਾ ਚੀਰ ਦਰਖਤਾਂ ਨੂੰ। ਹਰ ਬੰਦਾ ਹਰਿਆਵਲ ਚਾਹੁੰਦਾ, ਪਰ ਦਰਖਤ ਕਿਉਂ ਨਹੀਂ ਲਾਉਂਦਾ। ਆਓ ਮੁਹਿੰਮ ਵਿੱਢੀਏ, ਉਸ ਮੁਹਿੰਮ ਦੇ ਵਿੱਚ ਸ਼ਾਮਲ ਹੋਈਏ। ਲਾਈਏ ਵੱਧ ਤੋਂ ਵੱਧ ਦਰਖਤ। ਦਰਖਤ ਤਾਂ ਆਏ ਪਏ ਆ, ਨਰਸਰੀ ਤੁਹਾਡੇ ਨੇੜੇ ਆ, ਕਿਤੋਂ ਉੱਥੋਂ ਲੈ ਆਓ। ਆ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਦੇ ਵੀਰ ਤੁਹਾਨੂੰ ਜਾਣਦੇ ਆ, ਉਹਨਾਂ ਤੋਂ ਲੈ ਆਓ। ਆ ਵੇਖੋ ਦਰਖਤ ਅਲੱਗ-ਅਲੱਗ ਤਰ੍ਹਾਂ ਦੇ ਬੂਟੇ ਸਟੱਡੀ ਸਰਕਲ ਦਫ਼ਤਰ 'ਚ ਆਏ ਹੋਏ ਆ। ਜਿਹਨੂੰ ਲੋੜ ਆ ਜ਼ਰੂਰ ਲੈ ਕੇ ਜਾਓ ਤੇ ਲਾਓ। ਲੋੜ ਤਾਂ ਆਪਾਂ ਨੂੰ ਸਾਰਿਆਂ ਨੂੰ ਹੀ ਆ, ਆਪਾਂ ਨੂੰ ਲਾਉਣਾ ਪਊਗਾ। ਇੱਕ ਇੱਕ ਦੋ ਦੋ ਪੰਜ ਪੰਜ ਦਰਖਤ ਲਾਈਏ। ਆ ਹੁਣ ਰੁੱਤ ਚੱਲੀ ਜਾਂਦੀ ਆ ਵੀਰੋ ਭੈਣੋ ਬੱਚਿਓ ਨੌਜਵਾਨੋ, ਸਾਰੇ ਇਸ ਮੁਹਿੰਮ ਦੇ ਵਿੱਚ ਸ਼ਾਮਲ ਹੋਵੋ। ਕੋਈ ਅਮਰੂਦ ਲਾ ਲਓ, ਕੋਈ ਜਾਮਨ ਲਾ ਲਓ, ਕੋਈ ਨਿੰਮ ਲਾ ਲਓ, ਕੋਈ ਹੋਰ ਫਲਦਾਰ ਛਾਂਦਾਰ ਬੂਟਾ ਲਾ ਲਓ, ਕੋਈ ਆਯੁਰਵੈਦ ਦਾ ਬੂਟਾ ਲਾ ਲਓ। ਕਿੰਨੇ ਬੂਟੇ ਹੁਣ ਤਾਂ ਮਿਲ ਜਾਂਦੇ ਆ, ਲਾਓ ਬਈ ਲਾਓ ਬੂਟੇ।